एसजीपीसी की कुरुक्षेत्र सेक्टर 3 स्थित गुरुद्वारे में हुई बैठक एसजीपीसी के प्रधान एडवोकेट हरजिंदर सिंह धामी ने मुख्य रूप से शिरकत कर आगामी हरियाणा कमेटी के चुनाव की तैयारी को लेकर ली बैठक। बॉलीवुड फिल्म यारियां 2 पर भी जताई आपत्ति। एसजीपीसी की कुरुक्षेत्र सेक्टर 3 स्थित गुरुद्वारे में बैठक हुई। एसजीपीसी के प्रधान एडवोकेट हरजिंदर सिंह धामी ने मुख्य रूप से शिरकत कर आगामी चुनाव की तैयारी को लेकर बैठक ली। हरजिंदर सिंह धामी ने कहा कि बीते दिनों हरियाणा कमेटी के द्वारा एक महिला के सामने आपस में गाली गलौज की गई थी, जो कि एक शर्मनाक घटना है। उन्होंने कहा कि आगामी हरियाणा कमेटी के चुनाव को लेकर एसजीपीसी की तैयारी पूरी कर ली गई है और इसी को लेकर आज यह बैठक बुलाई गई है। उन्होंने कहा कि संगत ने हरियाणा कमेटी का कार्यालय देख लिया, जो कि बिल्कुल भी ठीक नहीं था। अब दोबारा से एसजीपीसी हरियाणा कमेटी का चुनाव जीतेगी और हरियाणा के गुरुद्वारों की कमान भी संभालेगी। एडवोकेट हरजिंदर सिंह धामी ने बॉलीवुड की फिल्म यारियां 2 पर आपत्ति जताते हुए कहा कि उसमें जो भी सिखों से संबंधित सीन दिए गए हैं, उनको लेकर आपत्ति लेटर भी सरकार को भेज दिया गया है और उस पर तुरंत एक्शन लिया जाए और उसे फिल्म से वह सीन को हटाया जाए। ਅਸੀਂ ਸੋਚਦੇ ਸੀ ਕੌਮ ਦੇ ਵਿੱਚ ਤਫੇੜਾ ਪਊ, ਆਪੋ ਵਿੱਚ ਹੀ ਭਰਾ ਲੜਾਂਗੇ। ਲੋਕ ਕਹਿਣਗੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼ਾਇਦ ਗੋਲਕਾਂ ਦੀ ਲੜਾਈ ਲੜਦੀ ਹੈ। ਅਸੀਂ ਬਿਲਕੁਲ ਨਹੀਂ ਆਏ, ਇਹਨਾਂ ਨੇ ਮਨ ਮਰਜ਼ੀਆਂ ਕੀਤੀਆਂ ਔਰ ਮਨ ਮਰਜ਼ੀਆਂ ਦਾ ਨਤੀਜਾ ਉਧਰ ਵੀ ਮੈਂ ਕਿਹਾ ਸੀ, ਜਿਹੜੇ 2 ਮੈਂਬਰ ਅੰਬਾਲੇ ਤੋਂ ਜੁੜੇ ਮੈਂ ਨਹੀਂ ਕਹਿੰਦਾ, ਉਹਨਾਂ ਦੀਆਂ ਵੀਡੀਓ ਵੀ ਵਾਇਰਲ ਹੋਈਆਂ। ਤੁਸੀਂ ਦੱਸਿਓ ਕੌਣ ਸੀ ਜੀ ਉਹ ਜਿਹੜੇ ਅੰਬਾਲੇ ਤੋਂ 2 ਮੈਂਬਰ ਚੁਣੇ। अपने ताबे च ना जायो, श्री अकाल तख्त साहब दी ताबे आवो। उन्हां नूं चेता भी कराया कि 1920 दा एक्ट भावे 25 च बनिया, पहली जिहड़ा हौ कमेटी सरकार ने बनाई सी गोरियां ने, सिखां ने कबूल नहीं कीती। कमेटी नूं मुंडो रद्द करके आप श्री अकाल तख्त साहब दी शरण छाया हेठ कमेटी बनाई सी, जिहड़ी 25 तक लगातार चलदी रही। उधर भी असीं इहनां नूं कहा सी कि अकाल तख्त दी ताबे आवो, ਇਹ ਸਰਕਾਰਾਂ ਦੀ ਤਾਬਿਆ ਰਹੋ ਕੇ ਤੁਹਾਨੂੰ ਨੁਕਸਾਨ ਝੱਲਣਾ ਪਊ। ਫਿਰ ਨਹੀਂ ਤਾਂ ਅੱਜ ਤਾਂ ਮੈਂ ਦੇਖਦਾ 2 ਘੰਟੇ 4 ਘੰਟੇ ਗੁਰੂ ਸਾਹਿਬ ਜੀ ਤੁਸੀਂ ਗਿਆ ਆਜੋ ਮਹਾਰਾਜ ਜੀ ਬਹੁਤ ਬਹੁਤ ਧੰਨਵਾਦ ਜੀ ਆਪ ਜੀ ਦਾ ਤੇ ਉਮੀਦ ਹੈ। पिछले दिन हरियाणा सरकार वालों हरियाणा गुरुद्वारा प्रबंधक कमेटी की इलैक्शन के संबंध में वोटा बनाने का एक नोटिफिकेशन दिया गया। वो नोटिफिकेशन के सरकार ने 1 सितंबर तो लैके 30 सितंबर तक वोटा बनाने का जोड़ा समा दिता, क्योंकि श्रोमणी गुरुद्वारा प्रबंधक कमेटी दोटा जरफॉर्मा आप भर के फिर वो पटवारी पिंड के जिहड़ा नगरपालिका दे विच एम सी आ कारपोरेशन दे विच जमा कराने सिंह जी बादल उन्हां वालों सरदार रविंदर सिंह जी पुत्र साडे सीनियर अकाली आगू डॉक्टर दलजीत सिंह जी छीमा साडे सीनियर आगू ते दास दी इह ड्यूटी लाई सी कि अज बैठ के कुरुक्षेत्र जिहड़े सरगर्म वर्कर आ उन्हां दे नाल श्रोमणी अकाली दल दे नाल मीटिंग करो।
तो खुशी आ कि अज सारे हरियाणे के बिचों पंथक दर्दी वो पंथक दर्दी किहड़े आ जिहड़ियां पिछले दिनों के घटनावां वापरियां कि जे प्रबंधक करता ही एक दूए नूं हुल्लड़बाजी लप्पण करन हुल्लड़बाजी नहीं मर्यादा का उलंघन कर लप्पण गंदियां गालां कढ़न चैलेंज करन बाहां टंगन तो फिर आम सिख ते उहदा की प्रभाव जांदा। सो सारे पंथक दर्दी अज इकट्ठे हो के श्रोमणी अकाली दल की कमांड थले उन्होंने अज अपने सारे विचार भी सांझे किए ते सीनियर आगुआ ने साडिया ने असं भी सारे विचार उन्होंने सांझे किए ते इह सारिआं नूं जोर दे के कि आपां 30 सितंबर तक ये जिहड़ियां वोटां बणाउण दा कार्ज आ ये तुरंत अज तों शुरू कर देना ਤਾਂ ਕਿ ਵੋਟ ਬਣੀ ਹੋਊਗੀ ਤਾਂ ਵੋਟ ਬੰਦਾ ਪੋਲ ਕਰ ਸਕਦਾ ਆ ਅਤੇ ਜੇ ਵੋਟ ਇਹ ਨਾ ਬਣੀ ਹੋਈ ਤਾਂ ਫਿਰ ਪੋਲ ਕੀ ਕਰੂਗਾ। ਸੋ ਉਹ ਹੀ ਅੱਜ ਦਾ ਏਜੰਡਾ ਸੀ ਮੁੱਖ ਤੌਰ 'ਤੇ ਕਿ ਸ਼੍ਰੋਮਣੀ ਅਕਾਲੀ ਦਲ ਵੱਲੋਂ ਅੱਜ ਇਹ ਸਤਰਾਂ 'ਤੇ ਇੱਥੇ ਪਹੁੰਚ ਕੇ ਮੀਟਿੰਗ ਦਾ ਆਦੇਸ਼ ਹੋਇਆ ਸੀ ਉਹ ਅੱਜ ਮੀਟਿੰਗ ਹੋ ਗਈ ਆ ਅਤੇ ਉਸ ਮੀਟਿੰਗ ਦਾ ਹੁਣ ਸਿੱਟਾ ਵੀ ਇਹ ਨਿਕਲਿਆ ਕਿ ਬਹੁਤ ਸਾਰੇ ਜਿਹੜੇ ਘਰਾਂ 'ਚ ਵਿਚਾਰੇ ਬੈਠੇ ਸੀ ਕਿ ਇੱਥੇ ਹਰਿਆਣਾ ਕਮੇਟੀ ਵੱਖਰੀ ਬਣ ਗਈ ਆ ਉਹਨਾਂ ਨੂੰ ਆਸ ਦੀ ਕਿਰਨ ਵੀ ਜੁੜੀ ਆ ਅਤੇ ਮੈਨੂੰ ਪੂਰਨ ਆਸ ਵੀ ਆ ਕਿ ਪੰਥਕ ਜਜ਼ਬਾ ਜਿਹੜਾ ਆ ਉਹ ਰੋਸ ਦੇ ਵਿੱਚੋਂ ਕਈ ਵਾਰੀ ਉੱਭਰ ਕੇ ਨਿਕਲਦਾ ਅਤੇ ਉਹ ਅੱਜ ਰੋਸ ਦੇ ਵਿੱਚ ਉੱਭਰ ਕੇ ਨਿਕਲਿਆ ਸਾਡੇ ਸਾਰਿਆਂ ਦੇ ਸਾਹਮਣੇ। ਪ੍ਰਧਾਨ ਜੀ ਜਿਹੜੀ ਸੁਪਰੀਮ ਕੋਰਟ ਵੱਲੋਂ ਮਾਨਤਾ ਮਿਲੀ ਹਰਿਆਣਾ ਕਮੇਟੀ ਦੀ ਲੇਕਿਨ ਜਿਹੜਾ ਅੱਜ ਹੋ ਰਿਹਾ ਵਿਵਾਦ ਹੋ ਰਿਹਾ ਇੱਕ ਦੂਜੇ 'ਤੇ ਇਲਜ਼ਾਮ ਲਗਾਏ ਜਾ ਰਹੇ ਹਨ ਗਾਲੀ ਗਲੋਚ ਕੀਤਾ ਜਾ ਰਿਹਾ ਹੈ ਸਿੱਖ ਕੌਮ ਜਿਹੜੀ ਹੈ ਵਿਸ਼ਵ ਵਿੱਚ ਬੈਠੀ ਹੈ ਉਹਨਾਂ ਦੇ ਸਿਰ ਨੀਵੇਂ ਹੋਏ ਨੇ ਕੀ ਕਹਿਣਾ ਚਾਹੁੰਦੇ? ਦੇਖੋ ਜਿਲ੍ਹੇ ਸੁਪਰੀਮ ਕੋਰਟ ਦਾ ਫੈਸਲਾ ਆ ਜਾਂਦਾ ਤਾਂ ਗਾਹਾਂ ਕੋਈ ਅਦਾਲਤ ਨਹੀਂ ਰਹਿ ਜਾਂਦੀ ਪਰ ਕਿਉਂਕਿ ਕੌਂਸਟੀਟਿਊਸ਼ਨਲ ਉਹ ਬਾਡੀ ਆ ਉਹਦੀ ਇਲੈਕਸ਼ਨ ਹੋਣੀ ਆ ਅਤੇ ਸ਼੍ਰੋਮਣੀ ਅਕਾਲੀ ਦਲ ਪਹਿਲਾਂ ਵੀ ਇਲੈਕਸ਼ਨ ਲੜਦਾ ਰਿਹਾ ਸਾਡੇ ਪਹਿਲਾਂ ਵੀ 11 ਮੈਂਬਰ ਇੱਥੋਂ ਚੁਣ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਆਉਂਦੇ ਆ ਅੱਜ ਵੀ ਉਹ ਮੈਂਬਰ ਖੜ੍ਹੇ ਆ ਪਰ ਹੁਣ ਇੱਕਦਮ ਕਿਉਂਕਿ ਰੌਲਾ ਰੱਪਾ ਪੈ ਗਿਆ ਨਹੀਂ ਇੱਕਦਮ ਇਲੈਕਸ਼ਨ ਡਿਕਲੇਅਰ ਕਰ ਦਿੱਤੀ ਆ ਸੋ ਸ਼੍ਰੋਮਣੀ ਅਕਾਲੀ ਦਲ ਪਹਿਲਾਂ ਵੀ ਲੜਦਾ ਸੀ ਇੱਦਾਂ ਹੀ ਦਿੱਲੀ ਪੈਟਰਨ ਦੇ ਉੱਤੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਵੀ ਇਲੈਕਸ਼ਨ ਲੜਦਾ ਸੋ ਇਸੇ ਤਹਿਤ ਜਿਹੜਾ ਅੱਜ ਸਾਰੇ ਇਹ ਮੀਟਿੰਗ ਸੱਦ ਕੇ ਉਹਨਾਂ ਸਾਰਿਆਂ ਨੂੰ ਵਰਕਰ ਸਾਹਿਬਾਨਾਂ ਨੂੰ ਬੇਨਤੀ ਕੀਤੀ ਗਈ ਆ ਕਿ ਆਪਾਂ ਵੱਧ ਚੜ੍ਹ ਕੇ ਆ ਜਿਹੜਾ ਮੈਂ ਦੂਜੇ ਕਾਗਜ਼ਾਂ 'ਚ ਕਹਿ ਲਵਾਂ ਅਤੇ ਜਿਹੜੇ ਮਨਮਾਨੀਆਂ ਹੋਣ ਲੱਗਣ ਮਨਮਾਨੀਆਂ ਦੇ ਖਿਲਾਫ ਤਾਂ ਸਾਡੇ ਬਜ਼ੁਰਗਾਂ ਨੇ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੋਹਰ ਵਿੱਚ ਲਿਆਉਂਦੀ ਸੀ ਅਤੇ ਇਸ ਕਰਕੇ ਉਹਨਾਂ ਮਨਮਾਨੀਆਂ ਨੂੰ ਰੋਕਣ ਨੂੰ ਚੰਗੇ ਬੰਦੇ ਜਿਹੜੇ ਚੁਣ ਕੇ ਆਉਣ ਉਹਨਾਂ ਲਈ ਅੱਜ ਆਪਣਾ ਬੈਠ ਕੇ ਵੋਟਾਂ ਬਣਾਉਣ ਦਾ ਕਿਉਂਕਿ ਇਲੈਕਸ਼ਨ ਤਾਂ ਹਾਲੇ ਕਦੋਂ ਆਉਂਦੀ ਹੈ ਪਰ ਵੋਟਾਂ ਬਣਾਉਣ ਦਾ ਕਿਉਂਕਿ ਮੁੱਢਲਾ ਕਾਰਜ ਹੁੰਦਾ ਮੁੱਢਲੇ ਕਾਰਜ ਨਹੀਂ ਸਕਦੇ। ਪੰਜਾਬੀ ਬਾਲੀਵੁੱਡ ਫਿਲਮ ਬਣ ਰਹੀ ਹੈ ਯਾਰੀਆਂ ਕੋਈ ਉਹਦੇ ਵਿੱਚ ਇੱਕ ਨੌਜਵਾਨ ਜਿਹੜਾ ਹੈ ਉਹ ਨੰਗੇ ਸਿਰ ਹੈ ਔਰ ਉਹਨੇ ਸਿਰਸਾ ਪਾਈ ਹੋਈ ਹੈ ਉਹਦੇ 'ਤੇ ਕੱਲ੍ਹ ਮੈਂ ਇੱਕ ਚਿੱਠੀ ਵੀ ਲਿਖ ਕੇ ਹੋਮ ਮਿਨਿਸਟਰ ਸਾਹਿਬ ਨੂੰ ਭੇਜੀ ਅਤੇ ਮੈਂ ਆਪ ਮਿਲਿਆ ਵੀ ਸੀ ਪਿੱਛੇ ਅਤੇ ਉਹਨਾਂ ਨੂੰ ਮੈਂ ਬੇਨਤੀ ਕੀਤੀ ਸੀ ਕਿ ਕਈ ਵਾਰੀ ਇਹਦਾ ਫਿਲਮ ਬਣਾ ਤੀ ਕਈ ਵਾਰੀ ਸੋਸ਼ਲ ਮੀਡੀਆ 'ਤੇ ਵੀ ਕਈ ਵਾਰੀ ਇੱਦਾਂ ਦੀਆਂ ਆ ਜਾਂਦੀਆਂ ਅਤੇ ਅਸੀਂ ਲੱਖ ਯਤਨ ਕਰਦੇ ਪਰਚਾ ਨਹੀਂ ਕੋਈ ਦਰਜ ਹੁੰਦਾ ਅਤੇ ਉਹਨਾਂ ਨੇ ਫਿਰ ਆਦੇਸ਼ ਵੀ ਕੀਤਾ ਸੀ ਵੀ ਅਸੀਂ ਹੁਣ ਇਹਦੇ 'ਤੇ ਸੋਚ ਰਹੇ ਉਹ ਕਹਿੰਦੇ ਸਾਡੇ ਖਿਲਾਫ਼ ਵੀ ਬਹੁਤ ਕੁਛ ਹੁੰਦਾ ਅਤੇ ਉਹ ਜਿਹੜੀ ਬਾਲੀਵੁੱਡ ਦੇ ਵਿੱਚ ਫਿਲਮ ਬਣਾਈ ਆ ਉਹਦੇ 'ਚ ਇਕੱਲੇ ਹੀ ਅਸੀਂ ਲਿਖਿਆ ਵੀ ਤੁਰੰਤ ਇਹਦੇ ਉੱਤੇ ਐਕਸ਼ਨ ਲਿਆ ਜਾਵੇ ਇਹ ਸੀਨ ਜਿਹੜੇ ਆ ਤੁਰੰਤ ਰਿਮੂਵ ਕੀਤੇ ਜਾਣ ਉਹਦੇ ਵਿੱਚੋਂ ਉਹ ਸਿਰੋਂ ਮੋਨਾ ਫਿਰ ਉਹਨੇ ਸ੍ਰੀ ਸਾਹਿਬ ਪਾ ਕੇ ਮੈਂ ਸਮਝਦਾ ਟਕਾਰਾਂ ਦਾ ਇੱਕ ਮਜ਼ਾਕ ਉਡਾਉਂਦੇ ਆ ਫਿਰ ਕਹਿੰਦੇ ਵੀ ਸਿੱਖ ਜੀ ਕੌੜਾ ਬੋਲਦੇ ਜੀ ਕੌੜਾ ਨਹੀਂ ਬੋਲਦੇ ਅਸੀਂ ਤਾਂ ਗੁਰੂ ਦੀ ਦਿੱਤੀ ਮਰਿਆਦਾ ਦਾ ਉਹ ਉਲੰਘਣ ਜ਼ਿਲ੍ਹੇ ਕੋ ਕਰਦਾ ਵੀ ਸਾਡੇ ਮਨ 'ਚ ਰੋਸ ਹੁੰਦਾ ਸੋ ਉਹ ਤਾਂ ਅਸੀਂ ਪਰਚੇ ਦਰਜ ਕਰਨ ਤੱਕ ਜਾਵਾਂਗੇ ਕੋਈ ਤਾਂ ਅਖੀਰ ਤੱਕ ਲੜਾਈ ਲੜਾਂਗੇ ਤਾਂ ਕਿ ਕੋਈ ਬੰਦਾ ਹੋਰ ਜਿਹੜਾ ਆ ਇੱਦਾਂ ਦਾ ਕਾਰਜ ਜਿਹੜਾ ਮਜ਼ਾਕ ਦਾ ਬੇਟਾ ਨਾ ਹੋਵੇ। ਸੈਂਸਰ ਬੋਰਡ ਦੇ ਵਿੱਚ ਤਾਂ ਇਹ ਕਿਉਂਕਿ ਸਰਕਾਰਾਂ ਦੀਆਂ ਮਰਜ਼ੀਆਂ ਹੁੰਦੀਆਂ ਉਹ ਸਾਡੇ ਤਾਂ ਪਾਸ ਦਾ ਰੋਗ ਨਹੀਂ ਅਸੀਂ ਤਾਂ ਪਹਿਲਾਂ ਵੀ ਕਹਿੰਦੇ ਅਸੀਂ ਤਾਂ ਹੁਣ ਆਪ ਸ਼੍ਰੋਮਣੀ ਕਮੇਟੀ ਨੇ ਵੀ ਜਿਹੜੀਆਂ ਫਿਲਮਾਂ ਬਣਾਉਂਦੇ ਸੀ ਉਹ ਵੀ ਬੰਦ ਕਰਦੀਆਂ ਫਿਰ ਕੋਈ ਫਿਲਮ ਜਿਹੜੀ ਜਾਂਦੀ ਨਹੀਂ ਅੜੀ ਨਹੀਂ ਬਣਦੀ। ਉਹ ਜੋ ਇਹ ਵੋਟਾਂ ਬਣ ਰਹੀਆਂ ਜੋ ਚੋਣਾਂ ਬਣ ਰਹੀਆਂ ਹਰਿਆਣਾ ਪ੍ਰਬੰਧਕ ਕਮੇਟੀ ਦੀਆਂ ਇਹ ਉਹਦੇ ਸੰਬੰਧ 'ਚ ਮੀਟਿੰਗ ਸੀ ਹਰਿਆਣਾ ਜਿਹੜੇ ਸੂਬੇ ਦੀ ਸ਼੍ਰੋਮਣੀ ਅਕਾਲੀ ਦੀ ਇਕਾਈ ਹੈ ਔਰ ਮੈਨੂੰ ਖੁਸ਼ੀ ਹੈ ਮੈਂ ਵਧਾਈ ਵੀ ਦਿੰਦਾ ਸਾਰੇ ਪ੍ਰਬੰਧਕਾਂ ਨੂੰ ਅਤੇ ਪ੍ਰਧਾਨ ਜੀਆਂ ਨੂੰ ਕਿ ਬਹੁਤ ਵੱਡੀ ਗਿਣਤੀ 'ਚ ਉਤਸ਼ਾਹ ਨਾਲ ਕੋਨੇ ਕੋਨੇ ਤੋਂ ਹਰਿਆਣੇ ਤੋਂ ਸਾਰੇ ਆ ਕੇ ਸਿੱਖ ਸੰਗਤ ਇੱਥੇ ਪਹੁੰਚੀ ਹੈ ਅਤੇ ਬਹੁਤ ਉਤਸ਼ਾਹ ਨਾਲ ਪਹੁੰਚੀ ਹੈ। ਸੋ ਇਸ ਕਰਕੇ ਇਹਦੇ 'ਚ ਹਿੱਸਾ ਲੈਣਾ ਤਾਂ ਕੋਈ ਹੋਰ ਪੁਆਇੰਟ ਹੀ ਹੈ ਨਹੀਂ ਕਿ ਅਸੀਂ ਹਿੱਸਾ ਲੈਣ ਵਾਸਤੇ ਮੀਟਿੰਗ ਕਰ ਰਹੇ ਹਾਂ ਅਤੇ ਬਾਕੀ ਜਿਹੜਾ ਧਰਮ ਹੈ ਇਸ ਧਰਮ ਦਾ ਜਿਹੜਾ ਚੜਾਓ ਹੈ
ਇਹਦੇ ਵਿੱਚ ਮੁੱਢਲੇ ਤੌਰ 'ਤੇ ਲੜਾਈ ਲੜਕੇ ਇਸ ਧਰਮ ਦਾ ਪ੍ਰਬੰਧ ਹੀ ਅਕਾਲੀ ਦਲ ਨੇ ਆਪਣੀਆਂ ਕੁਰਬਾਨੀਆਂ ਦੇ ਕੇ ਸਾਡੇ ਬਜ਼ੁਰਗਾਂ ਨੇ ਪ੍ਰਬੰਧ ਲਿਆ ਸੀ ਹੱਥ 'ਚ, ਮਾਨਤਾ ਤੋਂ ਲਿਆ ਸੀ ਅੰਗਰੇਜ਼ ਤੋਂ ਲੜਕੇ। ਕਾਂਗਰਸ ਤਾਂ ਇਹ ਕਰ ਨਹੀਂ ਸਕੀ, ਹੁਣ ਇਹ ਕਾਂਗਰਸ ਨੇ ਪਹਿਲਾਂ ਸ਼ੁਰੂ ਕੀਤਾ, ਇਹਨਾਂ ਨੇ ਆ ਕੇ ਉਸ ਤੋਂ ਅੱਗੇ ਟੱਪ ਗਏ ਨੇ ਅਤੇ ਪ੍ਰਬੰਧ ਨੂੰ ਤੋੜਿਆ। ਸੋ ਇਹ ਯਤਨ ਵੀ ਕਰ ਦੇਣਗੇ ਕਿ ਅਸੀਂ ਉਸ ਪ੍ਰਬੰਧ 'ਤੇ ਕਾਬਜ਼ ਲਈਏ, ਜਿਸ ਤਰ੍ਹਾਂ ਦੇ ਬੰਦੇ ਨੀਯਤ ਕੀਤੇ ਜੋ ਤੁਸੀਂ ਦੇਖੀ ਜਾਂਦੇ ਹੋ ਫੋਟੋਆਂ ਵਾਇਰਲ ਹੋ ਰਹੀਆਂ ਨੇ, ਅਸੀਂ ਉਹਨਾਂ ਬਾਰੇ ਕਹਿੰਦੇ ਚੰਗੇ ਨਹੀਂ ਲੱਗਦੇ। ਉਹ ਤੁਸੀਂ ਆਪ ਹੀ ਸਾਰੀ ਸਿੱਖ ਸੰਗਤ ਜਾਂ ਸਾਰੀ ਦੁਨੀਆ ਦੇਖ ਰਹੀ ਹੈ, ਜੋ ਧਰਮ ਨੂੰ ਮੰਨਣ ਵਾਲੇ ਲੋਕ ਆ ਕਿਸੇ ਧਰਮ 'ਚ ਵੀ ਅੱਗੇ ਹੁੰਦੀ ਹੈ, ਮੇਰਾ ਖਿਆਲ ਉਹਦਾ ਬੁਰਾ ਬਣਾਉਂਦੇ ਨੇ। ਸੋ ਇਸ ਕਰਕੇ ਇਹਦਾ ਤਾਂ ਪਰਮਾਤਮਾ ਹੀ ਬਖਸ਼ੇ ਇਹਨਾਂ ਜੋ ਇਹ ਗਲਤੀਆਂ ਕਰ ਰਹੇ ਹਨ। ਅਤੇ ਸਿੱਖ ਸੰਗਤ ਨੂੰ ਬੇਨਤੀ ਹੈ ਕਿ ਮੀਟਿੰਗ ਕੀਤੀ ਹੈ ਅੱਜ, ਸਾਰਿਆਂ ਨੂੰ ਅਸੀਂ ਪਿਆਰ ਨਾਲ ਬੇਨਤੀ ਕੀਤੀ ਹੈ ਕਿ ਆਓ 40 ਹਲਕਿਆਂ 'ਚ ਵੱਡ ਮੀਟਿੰਗਾਂ ਕਰਕੇ ਬੂਟਾ ਬਣਾਓ, ਅਤੇ ਬੂਟਾ ਬਣਾ ਕੇ ਤਕੜੇ ਹੋ ਕੇ ਜੋ ਸਹੀ ਗੁਰੂ ਨੂੰ ਮੰਨਣ ਵਾਲੇ ਨੇ, ਗੁਰੂ ਤੋਂ ਡਰਨ ਵਾਲੇ, ਉਸ ਤਰ੍ਹਾਂ ਦੇ ਜਿਹੜੇ ਆਗੂ ਪੇਸ਼ ਕਰਕੇ ਆਪਾਂ ਕਮੇਟੀ ਬਣਾਈਏ, ਤਾਂ ਕਿ ਜੋ ਗੁਰੂ ਘਰ ਦੀ ਮਰਿਆਦਾ ਹੈ, ਜੋ ਸਾਡੇ ਗੁਰੂਆਂ ਨੇ ਸਾਨੂੰ ਮਰਿਆਦਾ ਬਖਸ਼ੀ ਹੈ, ਸਾਡਾ ਗੁਰੂ ਗ੍ਰੰਥ ਸਾਹਿਬ ਸਾਨੂੰ ਬਖਸ਼ਦਾ, ਉਹਦੇ ਮੁਤਾਬਕ ਇਹਦਾ ਜਿਹੜਾ ਸੇਵਾ ਸੰਭਾਲ ਹੈ ਗੁਰਦੁਆਰੇ ਸਾਹਿਬਾਨ ਦੀ ਹੋ ਸਕੇ, ਇਹ ਸਾਡਾ ਸਾਰਿਆਂ ਦਾ ਮੰਤਵ ਹੈ। ਨਾ ਇਹ 'ਤੇ ਕੋਈ ਕਬਜ਼ੇ ਦਾ ਰੌਲਾ ਹੈ ਜੋ ਦੂਜੀਆਂ ਪਾਰਟੀਆਂ ਲਾਉਂਦੀਆਂ, ਨਾ ਕੋਈ ਹੋਰ ਰੌਲਾ ਹੈ। ਇਸ ਕਰਕੇ ਤਰ੍ਹਾਂ ਤਰ੍ਹਾਂ ਦੀਆਂ ਬਦਨਾਮੀਆਂ ਧਰਮ ਨੂੰ ਕਮਜ਼ੋਰ ਕਰਨ ਵਾਸਤੇ ਕਰ ਰਹੇ ਨੇ, ਕੋਈ ਕਿਰਤੂ ਕਰਮ ਕਰ ਨਹੀਂ ਸਕਦੇ, ਕਿਉਂਕਿ ਹਰ ਚੀਜ਼ ਦਾ ਸਾਡਾ ਆਡਿਟ ਹੁੰਦਾ SGPC ਦਾ। ਸਾਰੇ ਹਿੰਦੁਸਤਾਨ 'ਚ ਉਹ 'ਚ ਮੈਂਬਰ ਆਉਂਦੇ ਸੀ, ਉਹ ਤਾਂ ਜੀ ਪੁਰਾਣਿਆਂ ਦੀ ਹੈ, ਅਤੇ ਕਿਉਂ ਸਾਰੇ ਹਿੰਦੁਸਤਾਨ ਦੀ ਕਮੇਟੀ ਸੀ, ਆ ਵਾਈਸ ਪ੍ਰਧਾਨ ਬੈਠਾ ਤੁਹਾਡਾ ਬਲਦੇਵ ਸਿੰਘ ਕੈਪੁਰ, ਇਹ ਸਾਰੇ ਪ੍ਰਬੰਧ ਦੇ ਵਿੱਚ ਵਾਈਸ ਪ੍ਰਧਾਨ ਸੀ, ਨਾ ਇਕੱਲਾ ਹਰਿਆਣੇ ਦਾ ਸੀ। ਅਤੇ ਫਿਰ ਕਮੀ ਕੀ ਰਹੀ ਪ੍ਰਬੰਧ ਦੇ ਵਿੱਚ? ਫਿਰ ਆਡਿਟ ਹੁੰਦਾ, ਕੋਈ 1 ਰੁਪਏ ਦੀ ਅਰਜ਼ੀ ਦੇ ਕੇ ਆਡਿਟ ਕਰਾ ਲਓ, ਕੋਈ 1 ਰੁਪਏ ਦੀ ਸ਼ਿਕਾਇਤ ਕਰ ਦਿਓ ਅਰਜ਼ੀ ਦੇ ਕੇ, ਵੱਡੀ ਫੀਸ ਵੀ ਨਹੀਂ, ਅਤੇ ਫਿਰ ਰੌਲਾ ਕਿੱਥੇ ਆ? ਫਿਰ ਅਸੀਂ ਮਹੀਨੇ ਗਲਤ ਛਾਪਦੇ ਹਾਂ, ਉਹਦੇ 'ਚ ਇੱਕ ਪੈਸਾ ਹਿਸਾਬ ਛਾਪਦੇ ਹਾਂ, ਕੋਈ ਚੀਜ਼ ਲੁਕੋ ਨਹੀਂ। ਇਸ ਕਰਕੇ ਇਹ ਸਾਰੀਆਂ ਚੀਜ਼ਾਂ ਬਕਾਇਦਾ ਇੱਕ ਸਿਸਟਮ ਦੇ ਵਿੱਚ ਕਾਨੂੰਨ 'ਚ ਨੇ। ਸਿਰਫ ਬਦਨਾਮ ਕਰਨਾ ਅਕਾਲੀ ਦਲ ਨੂੰ, ਸ਼੍ਰੋਮਣੀ ਕਮੇਟੀ ਨੂੰ, ਤਾਂ ਕਿ ਕਮਜ਼ੋਰ, ਲੇਕਿਨ ਮੈਨੂੰ ਦੁੱਖ ਹੈ ਕਿ ਇਹਨਾਂ ਨੂੰ ਨਹੀਂ ਕਰਨਾ ਚਾਹੀਦਾ, ਜਿਸਦੇ ਵਾਸਤੇ ਸਾਡੀਆਂ ਇੰਨੀਆਂ ਕੁਰਬਾਨੀਆਂ ਸਿੱਖ ਆਉਂਦੀਆਂ। ਤੁਸੀਂ ਆਪਦਾ ਦੇਸ਼ ਸਮਝ, ਅੱਜ ਵੀ ਬਾਰਡਰਾਂ 'ਤੇ ਪਾਕਿਸਤਾਨ 'ਤੇ ਲੜਾਈ ਹੁੰਦੀ ਹੈ, ਚੀਨ ਦੇ ਬਾਰਡਰ 'ਤੇ ਹੁੰਦੀ ਹੈ, ਤਾਂ ਮੂਹਰੇ ਸਰਦਾਰ ਫੌਜਾਂ ਖੜ੍ਹੀਆਂ ਹੁੰਦੀਆਂ, ਬੋਲੇ ਸੋ ਦੇ ਹਾਲ ਦੇ ਨਾਰਾ ਨਹੀਂ ਦਵਾਉਂਦੀਆਂ। ਅੱਜ ਦੁਨੀਆ 'ਚ ਪੈਟਨ ਟੈਂਕ ਜਿਹੜਾ ਅਮਰੀਕਾ ਦਾ, ਕਹਿੰਦੇ ਇਹ ਟੁੱਟ ਹੀ ਨਹੀਂ ਸਕਦਾ, ਉਹ ਪੰਜਾਬ 'ਤੇ ਉਹਦੀ ਕਵਰ ਬਣੀ ਹੋਈ ਹੈ ਕਿ 100 ਪੈਟਨ ਟੈਂਕ ਇੱਕ ਕਿਹਨੇ ਕੌਣ ਨੀਚੇ ਆਇਆ? ਮੁਸਲਮਾਨ ਸੀ ਉਹ ਜਿਹੜੇ ਥੱਲੇ ਬੰਬ ਨੇ ਛਾਤੀ ਨਾਲ। ਇਸ ਕਰਕੇ ਇਸ ਦੇਸ਼ ਵਾਸਤੇ ਕੋਈ ਘੱਟ ਗਿਣਤੀ ਕੋਈ ਇਸ ਦੇਸ਼ 'ਚ ਦਾ ਪਛੰਦਾ, ਚਾਹੇ ਉਹ ਸਿੱਖ ਹੈ, ਚਾਹੇ ਮੁਸਲਮਾਨ ਹੈ, ਚਾਹੇ ਇਸਾਈ ਹੈ, ਚਾਹੇ ਹਿੰਦੂ ਹੈ, ਇਹ ਦੇਸ਼ ਸਾਡਾ ਹੈ। ਲੇਕਿਨ ਦੁੱਖ ਹੈ ਕਿ ਇਸ ਦੇਸ਼ ਨੂੰ ਚਲਾਉਣ ਵਾਲੇ ਜਿਹੜੇ ਉਹ ਸਾਨੂੰ ਆਪਦੇ ਨਹੀਂ ਸਮਝ ਰਹੇ, ਇਸ ਕਰਕੇ ਸਾਡੇ ਪਰਿਵਾਰ 'ਚ ਦਖਲ ਦਿੰਦੇ। ਅਸੀਂ ਵਾਰਨਿੰਗ ਦਿੰਦੇ ਹਾਂ ਕਿ ਬਹੁਤ ਮਾੜੀ ਗੱਲ ਹੈ ਕਿਸੇ ਪਰਿਵਾਰ 'ਚ, ਨਾ ਕਿਸੇ ਮਸੀਹ 'ਚ ਦਖਲ ਦਿਓ, ਨਾ ਹਿੰਦੂ ਧਰਮ 'ਚ ਕਿਸੇ ਦਖਲ ਦੇਣ ਦਾ ਹੱਕ ਹੈ, ਨਾ ਸਿੱਖ ਧਰਮ 'ਚ ਉਹਨਾਂ ਦਾ ਹੱਕ ਹੈ ਕਰਦੇ। ਇਸ ਕਰਕੇ ਕੋਈ ਹੱਕ ਨਹੀਂ, ਇਹ ਗਲਤੀਆਂ ਕਰ ਰਹੇ ਨੇ, ਅਸੀਂ ਕਹਿਣਾ ਚਾਹੁੰਦੇ ਹਾਂ ਇਹਨਾਂ ਗਲਤੀਆਂ ਦੀ ਇਹ ਜੋ ਕਰ ਰਹੇ ਨੇ ਭੁਗਤਣਗੇ। ਕਈ ਉਸ 'ਚ SGP ਪ੍ਰਧਾਨ ਜੀ ਜ਼ਰੂਰ ਆਏਗੇ, ਕਿਉਂਕਿ ਧਾਰਮਿਕ ਸਮਾਗਮ ਹੈ, ਹੋ ਸਕੇ ਟਾਈਮ 'ਤੇ ਉਹਨਾਂ ਦਾ ਤੁਹਾਨੂੰ ਸ਼ੋਅਰ ਨਹੀਂ ਕਹਿ ਸਕਦੇ।